यार ये अंधारी है जितना नजर तक है नहीं, ये जितना हम ढह गए। माल तैयार ही वजह को झोले खाने ना जी बिल्कुल अस्सलाम वालेकुम सुनो सही क्या हाल है दोस्तों ठीक हो। अज सारे पंजाब सारे सिटी कोटा दू बहु तेज तरीन आंधी आई है। अल्लाह मेहरबानी करे अल्लाह पाक खैर फरमावे। काफ़ी सारा नुकसान था साडा, साडे अंबें का नुकसान था, नाल हमसायां दे उन्हें दे अंबें का नुकसान था, बड़े छोटे परेशान था पिया। तो ई अंधारी दे विच जेरा सारा नुकसान था तो दिखने दे असा। ये देखो एक बूटे तो अंब डटा पे तो नज़र आने पे उस कि कितना दूर दूर तक अंब डटे पे, कितना दूर तक अंब गए पे। अंब सारे ढावन ना, लेकिन अल्लाह की मर्जी दे काम है। मेरे अल्लाह दे कोलो जेड़ी ताकत पावर है कोई बंदा रोक नहीं सकता। दूर दूर तक अंब गए पैन, अंधारी दे विच ऐसा निजाम बने के ये देखो बहुत ज्यादा नुकसान थिया पे। एक बूटे दे तले तकरीबन तकरीबन डा कोलो 15 किलो अंब डठे पैन। ई पासे आओ तो दिख रहे, ये देखो एक छोटा जिहा बूटा है, इतना वड्डा बूटा भी कहने अलहमदुल्ला फल्या जबरदस्त भी आए, तो उन्दे तले नुकसान जड़ा थिया पे ये देखो बहुत ज्यादा। ये एक बूटे दे तले अंब डठे पे नहीं और ले पासो ये नजर आने पे उस। बहरहाल एक निज़ाम कुदरत है, निज़ाम कुदरत है, मेरे अल्लाह पाक की जिम्मे मर्जी होंगी उवें ही थींदे। तो यह अंधारिया भी आंजा रांझन, जाला बारी भी थींदी रही है, तूफान भी आंदे रांझन, वत भी अल्लाह पाक इन्ने को महफूज भी रखते रांझन अपने इंसान वास्ते, चरिंद परिंद वास्ते कि ये इंशाल्लाह अगते यूज आवन। छोटो बंद कर दोस्तों, तुक नज़र आता पे बिल्कुल पक्का अंब सिंधड़ी का, ये नजर आता पे उसी सिंधड़ी सारे लाहन शुरू थी गए। कुछ दोस्त आते पैन गए यार तुहारे अंब नहीं आए, तुसा आख्या कि डा कोलो 15 दिन मारे, डा 15 तारीख को, डा 15 जुलाई को सारे अंब पकड़ पै वैसे। तो यह नज़र आता पे उसी बिल्कुल सिंधड़ी का खुशबूदार अंब, बहुत जबरदस्त किस्म का अंब ये पक्का खड़े थिया सारा। हूँ असा इन तो तले डठा पिया अंधारी के तले ढह गए, तो यह देखो बिल्कुल ओरिजिनल पक्का अंब है, नज़र भी तुहाको आना पिया उसी। तो असा सागो गलत बयान ही करने की कोई जरूरत नहीं आती कि इंशाला सारे ये जड़े बूटे हैं या ये अंब जड़े हैं सारे ये जुलाई के तकरीबन 15 जुलाई को पहले पहले ये वर वेंदन, ये पकड़ पै वेंदन, ये अपनी एक मियार दे उत्ते आ वेंदन इंशाला। अगर इन्हें को असा हुण भी पट के असा क्रेट्स दे विच पा देऊं ते असा चैन वाली कोई दवाई ला छोड़ूँ तो इंशाला सोहनी रंगत भी दे सन ते पक भी वे सन। सुनो सही नाल दे नाल जड़ा सारे लीमू की फसल है उन्दे विच असा रूचर बूटे रहाए हैं किन्नू दे ओरेंज दे, तो वह भी अलहमदुल्ला फल चाती पैन यार। ये मौसम मैं कुछ समझ कह नहीं आती पई कि ये किहड़े मौसम वज के पक सन, ये हुणे नाल इतना मोटे मोटे थी आने, नाल करके दिखवाओ थोड़े जे नाल गिना, ये देखो इतना मोटे मोटे सही थी आने। ये पता नहीं कि हाल ही तो इन्हें को पकड़ वास्ते या अपना ओरेंज की फसल को आवन वास्ते, माल्टे की किन्नू की फसल को आवन वास्ते ढेर सारे तकरीबन 6 महीने दे रहे, लेकिन अलहमदुल्ला इन्हें
ਇਹ ਬਿਲਕੁਲ ਲੋਡ ਥਿਆ ਪਿਆ, ਬਿਲਕੁਲ ਜੁੜਿਆ ਪਿਆ। ਇਹ ਤੁਹਾਨੂੰ ਨਜ਼ਰ ਆਉਂਦਾ ਪਿਆ, ਸਿੰਘ ਪਾਸੇ ਆਣ ਕੇ ਦੇਖੋ ਵਿੱਚ ਬੜੇ ਸੋਹਣੇ ਸੋਹਣੇ ਇਹਨੂੰ ਤਾਂ ਫਲ ਲੱਗੇ ਪੈਣ। ਇਹ ਦੇਖੋ ਇੱਥਾਂ ਵੀ ਹਨ, ਇੱਥਾਂ ਵੀ ਹਨ। ਤਾਂ ਇਹਦੇ ਬਾਰੇ ਕਈ ਦੋਸਤ ਕੋ ਅਗਰ ਕੋਈ ਇਨਫੋਰਮੇਸ਼ਨ ਹੋਵੇ ਤਾਂ ਵੱਲ ਮੈਂ ਕੋਈ ਇਨਸ਼ਾਲਾ ਆਗਾਹ ਕਰਿਆ ਸਰ। ਇਨਸ਼ਾਲਾ ਅਸਾਂ ਅੱਗੇ ਵੀ ਤੁਹਾਨੂੰ ਵਿਜ਼ਿਟ ਕਰਵਾਉਂਦੇ ਹਾਂ। ਇਹ ਪਾਸੇ ਆ ਵਜੋ, ਇਹ ਦੁਸ਼ਹਿਰੀ, ਦੁਸ਼ਹਿਰੀ ਦੀ ਇੱਕ ਖਾਸੀਅਤ ਮੈਂ ਦਿੱਤੀ, ਦੁਸ਼ਹਿਰੀ ਦਾ ਨੁਕਸਾਨ ਨਹੀਂ ਥੀਂਦਾ ਅੰਧਾਰੀ ਦੇ ਵਿੱਚ। ਦੁਸ਼ਹਿਰੀ ਦਾ ਇਹਦੀ ਨੱਥ ਜਿਹੜੀ ਹੈ ਪੱਕੀ ਹੈ। ਦੁਸ਼ਹਿਰੀ ਦੇਖੋ ਬਿਲਕੁਲ ਉਵੇਂ ਫਲਿਆ ਪਿਆ ਸਾਰਾ ਬੂਟਾ, ਜ਼ਬਰਦਸਤ ਕਿਸਮ ਦਾ ਫਲਿਆ ਪਿਆ, ਉਵੇਂ ਫਿੱਟ ਖੜੇ। ਇਹਦੇ ਥੱਲੇ ਮਾਰਜਨ ਦੇਖੋ ਢਾਹਣ ਦਾ ਬਹੁ ਘੱਟ ਹੈ, ਬਿਲਕੁਲ ਇੱਕਾ ਦੁੱਕਾ ਅੰਬਲੀ, ਕੋਈ ਇੱਕ ਅੰਬਲੀ ਇਹਦੇ ਥੱਲੇ ਡੱਠੀ ਪਈ ਹੈ, ਜਿਹੜੀ ਉਹ ਵੀ ਕਮਜ਼ੋਰ ਹੈ। ਜੈਕੂ ਸਨ ਬਰਨ ਆ ਦਿਨ, ਜੈਕੂ ਇਹਦੀ ਤਪਿਸ਼ ਲੱਗ ਗਈ ਹੈ ਆਪਣਾ ਸੂਰਜ ਦੀ, ਉਹ ਕੰਬਲੀ ਡੱਠੀ ਹੈ, ਬਾਕੀ ਇਹਦੇ ਥੱਲੇ ਕੋਈ ਨੁਕਸਾਨ ਕਹਿ ਨਹੀਂ। ਅੱਗੇ ਆਓ ਤਾਂ ਅੱਗੇ ਦਿਖ ਲੈਂਦੇ ਹਾਂ ਅਸਾਂ ਲੰਗੜਾ, ਲੰਗੜਾ ਡਾਂਦੇ, ਲੰਗੜੇ ਦੇ ਅੰਬੇ ਤੱਕ ਆਏ ਪੈਣ, ਇਹ ਤੁਹਾਨੂੰ ਨਜ਼ਰ ਆਉਂਦੇ ਪਏ ਸਰ, ਇਹ ਲੰਗੜੇ ਦਾ ਅੰਬੇ ਇਹ ਤੱਕ ਦੂਰ ਦੂਰ ਤੱਕ ਡੱਠੇ ਪਏ, ਇਹਦਾ ਕਾਫੀ ਨੁਕਸਾਨ ਸੀ, ਲੰਗੜੇ ਦਾ ਨੁਕਸਾਨ ਜ਼ਿਆਦਾ ਸੀ। ਇਹ ਤੁਹਾਨੂੰ ਨਜ਼ਰ ਆਉਂਦਾ ਪਿਓ ਸੀ ਲੰਗੜਾ, ਲੰਗੜੇ ਦਾ ਨੁਕਸਾਨ ਸੀ ਆਪੇ, ਲੰਗੜੇ ਦੇ ਥੱਲੇ ਵੀ ਪੱਕੀ ਅੰਬਲੀ ਹੈ। ਇਹ ਦੇਖੋ ਪੀਲੇ ਕਲਰ ਦੀ, ਇਹ ਪੱਕਾ ਅੰਬ ਹੈ ਲੰਗੜੇ ਦਾ। ਅਤੇ ਇਹ ਮੌਸਮ ਦੇ ਵਿੱਚ ਅਲਹਮਦੁਲਿਲਾ ਸਾਡੇ ਅੰਬ ਪੱਕਣ ਸ਼ੁਰੂ ਥੀ ਗਏ, ਬਿਲਕੁਲ ਇਹਨੇ ਕੋ ਅਸਾਂ ਹੁਣ ਖਾ ਵੀ ਸਕਦੇ ਹਾਂ। ਅੱਛਾ ਵੀ ਆ ਪੱਕਾ ਅੰਬ ਪਾਏ ਤਿਆ ਇਹਨੇ ਥੱਲੇ, ਇਹ ਦੇਖੋ ਪੱਕੇ ਅੰਬ ਵੀ ਲੱਭਦੇ ਪੈਣ। ਤਾਂ ਅੰਧਾਰੀ ਦੀ ਵਜ੍ਹਾ ਕੋਲ ਜਿਹੜੇ ਉੱਤੇ ਅੰਬ ਪੱਕੇ ਖੜੇ ਆ ਨਾ ਸੀ, ਉਵੇਂ ਪੱਕੇ ਇਹਦੇ ਥੱਲੇ ਆਏ ਪੈਣ, ਅਸਾਂ ਉਚਾ ਕੇ ਦਿਨ। ਤਾਂ ਇਹ ਪਾਸੇ ਵੀ ਨੁਕਸਾਨ ਜ਼ਿਆਦਾ ਥਿਆ ਪਿਆ। ਇਹ ਦੇਖੋ ਅੱਲਾ ਮਿਹਰਬਾਨੀ ਫਰਮਾਵੇ, ਇਹ ਸਾਰੇ ਅੰਬ ਜਿਹੜੇ ਲਾਲ ਕਰਕੇ ਥੋੜ੍ਹੇ ਜਿਹੇ ਦੇਖੋ ਕਿ ਕਿਤਨਾ ਅੰਬ ਡੱਠੇ ਪੈਣ ਥੱਲੇ। ਹਰ ਬੂਟੇ ਦੇ ਥੱਲੇ ਤਕਰੀਬਨ 5-7 ਕਿਲੋ ਜਿਤਨਾ ਅੰਬ ਡਹਿ ਗਏ। ਇਹ ਪਾਸੇ ਆਵੇ, ਇਹ ਦੇਖੋ ਦੁਆ ਕੀਤੀ ਕਰੋ ਯਾਰ, ਇਹ ਚਾਂਦਰੀ ਮਾਰਾ ਹਨ, ਇਹ ਆਪਣਾ ਗਰੀਬ ਕਿਸਾਨ ਵਾਸਤੇ ਜਿਹੜੇ ਅੰਬਾਂ ਦੇ ਬੂਟੇ ਲਾਈ ਪੈਣ, ਜਿਹੜੇ ਅੰਬਾਂ ਦੀ ਪਰਵਰਿਸ਼ ਕਰਦੇ ਨੇ, ਬਹੁਤ ਜ਼ਿਆਦਾ ਮਿਹਨਤ ਕਰਦੇ ਨੇ, ਆਪਣੇ ਜਿਵੇਂ ਇੱਕ ਬਾਲ ਕੋ ਪਲੀਂਦੇ ਉਵੇਂ ਹੀ ਪਲੇਂਦੇ ਪੈਣ। ਤਾਂ ਅੱਲਾ ਮਿਹਰਬਾਨੀ ਫਰਮਾਵੇ ਕਿ ਬਾਰਿਸ਼ ਤਾਂ ਥੀਵੇ ਲੇਕਿਨ ਇਹ ਅੰਧਾਰ ਨਾ ਆਵੇ ਨੇ, ਤੂਫਾਨ ਨਾ ਆਵੇ, ਕਿਉਂਕਿ ਅਸਾਂ ਜਿਹੜੇ ਲਈ ਅੰਧਾਰੀ ਆਉਂਦੀ ਹੈ ਸਾਗੂ ਦੋ ਖਤਰਾਤ ਸ਼ੁਰੂ ਥੀ ਵੇਂਦੇ ਨੇ, ਇੱਕ ਫਸਲ ਦਾ ਅਤੇ ਇੱਕ ਪਲੇਟਾਂ ਦਾ। ਜਿਹੜੇ ਸੋਲਰ ਪਲੇਟਾਂ ਦੋਸਤ ਲਈ ਖੜਨ ਉਹਨੇ ਕੋਈ ਉਹਨੇ ਜਾਨ 'ਤੇ ਬਣ ਆਉਂਦੀ ਹੈ, ਉਹ ਵੀ ਸ਼ੋਅ ਦੇ ਆਦਨ ਕਿ ਅੱਲਾ ਤਾਲਾ ਮਿਹਰਬਾਨੀ ਕਰੇ, ਅੱਲਾ ਖੈਰ ਕਰੇ ਕਿ ਕਿਤੇ ਪਲੇਟਾਂ ਨਾ ਉੱਡੀ ਵਜਨ, ਸਾਰੇ ਪੈਨਲ ਢਹਿ ਨਾ ਪਵਨ, ਅਤੇ ਬਾਏ ਅੰਬੇ ਵਾਲੇ ਆਉਂਦੇ ਜਿਹੜੇ ਸ਼ੋਅ ਦੇ ਅੰਬ ਮੁਲ ਗੀਤੀ ਖੜੇ ਆਉਂਦੇ, ਜਾਂ ਅੰਬ ਜਿਹੜੇ ਆਪਣੇ ਆਪ ਰਹਾਈ ਪਏ ਆਉਂਦੇ, ਉਹਨੇ ਵਾਸਤੇ ਵੀ ਮਸਲਾ ਬਣਦੇ, ਉਹ ਵੀ ਸ਼ੋਅ ਦੇ ਪਰੇਸ਼ਾਨ ਥੀ ਵੇਂਦਾ। ਅੱਲਾ ਪਾਕ ਮਿਹਰਬਾਨੀ ਫਰਮਾਵੇ, ਜਿਹੜਾ ਨੁਕਸਾਨ ਥੀਉਣ ਆਈ ਥੀ ਗਏ, ਅੱਗੇ ਨੈਕਸਟ ਵਾਸਤੇ ਅੱਲਾ ਪਾਕ ਮਿਹਰਬਾਨੀ ਫਰਮਾਵੇ। ਅੱਗੇ ਵੀ ਦਿਖਵਾਉਂਦੇ ਹਾਂ ਤੁਹਾਨੂੰ ਕਿ ਸਾਰੇ ਅਸਾਂ ਹਾਲਾਂਕਿ ਇਹਨੇ ਥੱਲੇ ਸਪੋਰਟਾਂ ਵੀ ਦਿੱਤੀਆਂ, ਬਈ ਸਾਡੇ ਅੰਬ ਸਪੋਰਟਾਂ ਹੁਣ ਡੱਠਿਆਂ ਪੈਣ, ਇਹ ਜਿਤਨਾ ਅੰਧਾਰ ਜੋ ਹੈ ਇਹਦੇ ਕੋਲ ਸਪੋਰਟ ਡੱਠੀ ਪਈ, ਇਹ ਸਪੋਰਟ ਥੱਲੇ ਡੱਠੀ ਹੈ, ਵੱਲ ਅੰਬ ਡਹਿ ਗਏ। ਤਾਂ ਅੱਲਾ ਮਿਹਰਬਾਨੀ ਕਰੇ, ਅੱਲਾ ਖੈਰ ਕਰੇ ਸੀ, ਇਨਸ਼ਾਅੱਲਾ। ਆਪਣੇ ਦੁਆਈਆਂ 'ਚ ਯਾਦ ਰੱਖੋ, ਸਾਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੇ ਸੋ ਪਾਕਿਸਤਾਨ ਜਿੰਦਾ। ਅੱਛਾ ਸਾਰੇ ਸਿੰਧੜੀ ਦੀ ਜਿਹੜੀ ਖਸੂਸੀਆਤ ਹੈ ਨਾ ਸਹੀ, ਸਿੰਧੜੀ ਸਾਰੇ ਦੀ ਜਿਹੜੀ ਖਸੂਸੀਆਤ ਹੈ ਨਾ, ਉਹ ਇਹ ਹਨ ਕਿ ਜਿਹੜਾ ਇਹ ਸਾਰਾ ਸਿੰਧੜੀ ਹੈ ਨਾ ਸਹੀ, ਜਿਹੜਾ ਅੰਦਰੋਂ ਅਸੀਂ ਬਿਲਕੁਲ ਜ਼ਬਰਦਸਤ ਕਿਸਮ ਦਾ, ਅਸੀਂ ਦੇਖੋ ਕਿਤਨਾ ਕਲਰਫੁੱਲ ਅੰਬ ਹੈ, ਜ਼ਬਰਦਸਤ ਕਿਸਮ ਦਾ, ਜਿਹੜੇ ਇਹਦਾ ਜੂਸ ਬਣਦੇ ਇਹ ਫਿੱਕਾ ਫਿੱਕਾ ਨਹੀਂ ਆਉਂਦਾ, ਬੜਾ ਜਿਵੇਂ ਇੱਕ ਪਿੰਕ ਕਲਰ ਆਉਂਦੇ, ਡਾਰਕ ਪਿੰਕ ਆਉਂਦੇ, ਇਹ ਅੰਦਰੋਂ ਡਾਰਕ ਪਿੰਕ ਹੈ। ਅਲਹਮਦੁਲਿਲਾ ਈ ਅੰਬ ਦੀ ਵਰਾਇਟੀ ਵੀ ਅੱਛੀ ਹੈ, ਈ ਅੰਬ ਦੀ ਮੰਗ ਵੀ ਜ਼ਿਆਦਾ, ਲੋਕ ਬੜੀ ਖੁਸ਼ੀ ਨਾਲ ਇਹਦਾ ਮਿਲਕ ਸ਼ੇਕ ਬਣਾ ਕੇ ਪੀਂਦਨ, ਕਿਉਂਕਿ ਇਹਦਾ ਕਲਰ ਦੇਖੋ ਕਿਤਨਾ ਖੂਬਸੂਰਤ ਹੈ, ਜ਼ਬਰਦਸਤ ਕਿਸਮ ਦਾ ਕਲਰ ਇਹਨਾਂ ਬਣਿਆ ਖੜੇ। ਇਹੀ ਵਜ੍ਹਾ ਕੋਲੋ ਸਾਰੇ ਅੰਬ ਦੀ ਮੰਗ ਜ਼ਿਆਦਾ ਹੈ, ਜਿਹੜਾ ਸਿੰਧੜੀ ਹੈ ਨਾ ਸੀ, ਸਿੰਧੜੀ ਦੀ ਸਾਰੇ ਪੰਜਾਬ ਦੀ ਸਿੰਧੜੀ ਦੀ ਮੰਗ ਬਹੁ ਢੇਰ ਹੈ, ਅਤੇ ਡਿਲੀਸ਼ੀਅਸ ਵੀ ਬੜਾ ਹੈ, ਇਹ ਮਿੱਠਾ ਵੀ ਬਹੁ ਆਉਂਦੇ,
ਕੁਝ ਸਿੰਧੜੀ ਜਿਹੜੇ ਆਉਂਦੇ ਨਾ ਹਲਕੇ ਮਿੱਠੇ ਆਉਂਦੇ, ਲੇਕਿਨ ਨਹੀਂ ਅਲਹਮਦੁਲਿਲਾ ਇਹ ਜ਼ਬਰਦਸਤ ਕਿਸਮ ਦਾ ਮਿੱਠਾ ਆਉਂਦੇ ਅਤੇ ਪਿਆਰਾ ਵੀ ਹੁੰਦਾ। ਇਹਦਾ ਇਨਸ਼ਾਅੱਲਾ ਮਿਲਕ ਸ਼ੇਕ ਬਣਾਓ, ਸਿਹਤ ਇਹਨੂੰ ਪੀ ਕੇ ਸਿਹਤਮੰਦ ਥੀ ਵੈਸੋ ਇਨਸ਼ਾਅੱਲਾ। ਅਤੇ ਕੋਸ਼ਿਸ਼ ਕਰੋ ਉਹ ਸਿੰਧੜੀ ਦੀ ਅਸਾਂ ਵਰਾਇਟੀ ਲਾਵਣੀ ਹੈ ਜਿਹੜੀ ਅੰਦਰੋਂ ਪਿੰਕ ਹੋਵੇ, ਅੰਦਰੋਂ ਵਾਈਟ ਨਾ ਹੋਵੇ, ਅੰਦਰੋਂ ਹਲਕਾ ਨਾ ਹੋਵੇ, ਇਵੇਂ ਹੋਵੇ ਪਿੰਕ, ਬਿਲਕੁਲ ਸੋਹਣਾ ਖੂਬਸੂਰਤ ਕਲਰ, ਜਿਵੇਂ ਇੱਕ ਔਰੇਂਜ ਦਾ ਕਲਰ ਹੁੰਦਾ, ਜਿਵੇਂ ਮਾਲਟਾ ਕਲਰ ਨਾ ਸੀ, ਇਹ ਮਾਲਟਾ ਕਲਰ ਦਾ ਇਹਦੇ ਵਿੱਚੋਂ ਅੰਦਰੋਂ ਗੂਦਾ ਨਿਕਲਦੇ, ਅਤੇ ਉਹਦਾ ਮਿਲਕ ਸ਼ੇਕ ਜ਼ਬਰਦਸਤ ਕਿਸਮ ਦਾ ਬਣਦੇ ਔਰ ਕਲਰਫੁੱਲ, ਦੇਖਣ ਵਾਸਤੇ ਦੇਖਣ ਵਾਲੇ ਕੋਈ ਇਤਨਾ ਪਿਆਰਾ ਲੱਗਦੇ ਔਰ ਪੀਵਣ ਵਾਲੇ ਵਾਸਤੇ ਵੀ ਬੜਾ ਸਵੀਟ ਅਤੇ ਡਿਲੀਸ਼ੀਅਸ ਹੁੰਦਾ।